वाहिगुरु जी का खालसा, वाहिगुरु जी की फतेह। पहरेदा चैनल देख रहे दर्शकों का मैं रीना रत्तू स्वागत करती हाँ। हाजरा तुहाडे लई अज दा मुद्दा प्रोग्राम लैके। साडा अज दा मुद्दा है, बीते दिन ही दमदमी टकसाल के मुखी बाबा हरनाम सिंह धुम्मा ने एक प्रेस कॉन्फ्रेंस के विच इस गल नूं स्वीकार कर लिया है कि बाबा टंडरियां वाले ते कीते गए हमले के विच टकसाल के विद्यार्थी शामिल सन। इस तो बाद हुण की स्थिति होवेगी, साडा अज दा मुद्दा इसे संबंधी। साढ़े नाल स्टूडियो च मौजूद ने पहरेदार के मुख संपादक सरदार जसपाल सिंह हेरा जी। वीर जी वाहिगुरु जी का खालसा, वाहिगुरु जी की फतेह। बाबे धुम्मे दे एक बयालिया बयान तो बाद हुण बादल सरकार की कोई एक्शन लवेगी? देखो बीबा, जिस तरह तुसी जानकारी दिती है कि बाबे धुम्मे ने कल चौंक मैथे प्रेस कॉन्फ्रेंस करके मतलब जिहड़ी गल तुसी कहे अकवाल कीता जी। बाबे धुम्मे ने अपने जिहड़ा प्रेस नोट प्रेस नूं दिता जां उत्थे पत्रकारां नाल गलबात कीती, उन्हें बड़ा साफ ते स्पष्ट शब्दां विच कहा कि बाबे ढड्डरियां वाले ते हमला टकसाल दे विद्यार्थियों ने कीता जी। हमले च वरती गई गड्डी है जिहड़ी वो टकसाल दी सी, परंतु हथियार टकसाल दे नहीं सी, वह हो सकता कि विद्यार्थियों के अपने निजी हो। सो हुण जदों बाबे धुम्मे ने यह गल प्रवान कर ली आ कि ढड्डरियां वाले वालों दमदमी टकसाल के विरुद्ध अपशब्द बोलण जां दमदमी टकसाल की पग के विरुद्ध अपशब्द बोलण नूं टकसाल के विद्यार्थी स्वीकार नहीं कर सके, हजम नहीं कर सके, प्रवान नहीं कर सके, सो वो उन्होंने जज्बातां च आ के ये बाबे ढड्डरियां वाले ते हमला किया। हुण जिहड़ी गल सवाल तुसीं कीता कि जदों बाबे धुम्मे ने अकवालिया बयान कर लिया, उन्हें मन लिया कि ये जड़ा हमला है ये टकसाल के विद्यार्थियों ने किया, वो गल वखरी है कि बाबा धुम्मा ये कह रहा कि मेरी जानकारी च नहीं जी। सो इस गल नूं भी कोई प्रवान नहीं कर सकता कि उहदी जानकारी च ये गल ना हो गई। सो चलो उन्हें ये गल कहा कि मेरी जानकारी च नहीं सी। हुण जदों बाबा धुम्मा ने ये अकवालिया बयान दे दिता कि ढड्डरियां वाले ते हमला टकसाल के विद्यार्थियों ने कराया सी, तो उस तो बादल सरकार की करूगी जी। सो हुण बादल सरकार दे बारे असीं जिहड़ी गल करदे आ कि बाबा ढड्डरियां वाला हुण तक ये कहिंदा आया सी कि जिहड़ा मुख साजिश करता उहनूं फड़ो जी। फिर जदों वड्डा बादल उहदे कोल परसों गया तां उहने ये कहा सी कि सरकार ने जिहड़े दोषी आ उह लभ के लुको ले आ जी। सो हुण लुकाउण वाली गल भी मुक गया, खुल के सामने आ गए ने अगले। तो हुण बादल सरकार दे सामने मिशन हैगा 2017 जी, ये जिहड़ा हमला होया ये क्यों होया, इहदे पिछे की सोच आ, की साजिश आ, ये सारा कुछ हाले मतलब साफ नहीं होया कि ये जिहड़ा बाबा ढड्डरियां वाले ते हमला किया गया इहदे पिछे करूँ सोच की आ जी, भविख की मतलब की ये रणनीति राजनीति की जुड़ी गई है इस हमले के नाल, यह हाले गल साफ नहीं। सो जदों ये गल साफ हो जूगी उस तो बाद असी बादल सरकार की नीत ते नीति दोनों बारे चर्चा कर सकांगे कि बादल सरकार बाबा धुम्मा उहदी मुछ दा वाल आ जी, बाबे ढड्डरियां वाले दे पिछे वोट बैंक आ जी। हुण बादल सरकार दोनों नूं किवें लैंदी आ? बाबे धुम्मे दे विरुद्ध जे कारवाई करदी आ तां उहदे मूँह च मतलब वो कोड कढ़ने वाली गल आ जूगी कि ना छड्डन वाली है ते ना उहनूं निकलण वाली आ। ते जे बाबे ढड्डरियां वाले ते जिहड़ा हमला होया जिहनूं हुण बाबे धुम्मे ने अकवाल करके एक तरह की मैं समझा कि बादलां नूं भी चुनौती देती आ उहनां ने कि उहनें कहता कि हाँ मैं हमला करवाया तुसीं कर लो जो करदे। सो ये गल आ जिहड़ी ये आउण वाले दिनां दे विच मैनूं लगदा कि सरकार देखूगी कि आम सिख आ जिहड़ा वो कित्थे खड़दा। हाँ जी, जे आम सिख आ जिहड़ा इस जाति दे विरुद्ध खड़दा, इस हमले दे विरुद्ध खड़दा, बाबे ढड्डरियां वाले दा साथ दिंदा, तो हो सकदा कि सरकार मजबूर हो के कोई होर कदम भी पुट्टण दी सोचे, परंतु अज दी तरीक च इह लगदा कि सरकार बाबे धुम्मे नूं बचा के विच विचकार लायक कोई राह जिहड़ा वो लभण दी कोशिश करूगी, क्योंकि वो दोनों धिरां नूं
ਜਿਵੇਂ ਹੁਣ ਕੋਈ ਕੋਈ ਵੱਡਾ ਬਾਦਲ ਵੀ ਗਿਆ, ਛੋਟਾ ਬਾਦਲ ਗਿਆ ਪਹਿਲਾਂ, ਫਿਰ ਵੱਡਾ ਬਾਦਲ ਵੀ ਗਿਆ, ਬਾਬੇ ਢੱਡਰੀਆਂ ਵਾਲੇ ਕੋਲ ਭੱਜੇ ਗਏ ਨੇ। ਸੋ ਕਿਤੇ ਨਾ ਕਿਤੇ ਮਤਲਬ ਸਰਕਾਰ ਦੀ ਇਹ ਕੋਸ਼ਿਸ਼ ਹੋਊਗੀ ਕਿ ਕੋਈ ਵਿੱਚ ਵਿਚਕਾਰ ਵਾਲਾ ਰਸਤਾ ਲੱਭ ਕੇ ਦੋਨੇ ਧਿਰਾਂ ਨੂੰ ਆਪਣੀ ਮੁੱਠੀ 'ਚ ਰੱਖਿਆ ਜਾਵੇ, ਜਿਹੜਾ ਕਿ ਮੈਨੂੰ ਲੱਗਦਾ ਕਿ ਹੁਣ ਸੰਭਵ ਨਹੀਂ, ਪਰੰਤੂ ਸਰਕਾਰ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਕੇ ਦੇਖੂਗੀ ਅਤੇ ਉਦੋਂ ਬਾਅਦ ਫਿਰ ਉਹ ਨਾਪ ਤੋਲ ਕਰੂਗੀ ਕਿ ਵੋਟਾਂ ਦੇ ਸਾਡੇ ਲਈ ਕਿਹੜਾ ਲਾਹੇਵੰਦ ਹੋ ਸਕਦਾ, ਕਿਹੜਾ ਨੁਕਸਾਨਦੇਹ ਹੋ ਸਕਦਾ, ਉਸ ਤਰ੍ਹਾਂ ਦਾ ਫੈਸਲਾ ਲਿਆ ਜਾਊਗਾ। ਦੂਸਰੇ ਪਾਸੇ ਇਹ ਵੀ ਚਰਚਾ ਹੈ ਕਿ ਜਿਹੜਾ ਪ੍ਰੈਸ ਨੋਟ ਬਾਬੇ ਧੁੰਮੇ ਨੇ ਪੜ੍ਹਿਆ ਉਹ ਮਜੀਠੀਏ ਦੇ ਸਲਾਹਕਾਰ ਦਾ ਲਿਖਿਆ ਹੋਇਆ ਸੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ ਵੀ ਜਿਹੜੀ ਕੱਲ੍ਹ ਗੱਲ ਸਾਹਮਣੇ ਆਈ ਸੀ ਜਦੋਂ ਪ੍ਰੈਸ ਨੋਟ ਉੱਥੇ ਬਾਬੇ ਧੁੰਮੇ ਨੇ ਪੱਤਰਕਾਰ ਸੱਦੇ ਸੀ ਅਤੇ ਉਹਨਾਂ ਦੇ ਸਾਹਮਣੇ ਜਦੋਂ ਉਹ ਪ੍ਰੈਸ ਨੋਟ ਉਹਨੇ ਪੜ੍ਹਿਆ ਅਤੇ ਉਹਦੇ 'ਚ ਉਹ ਜਿਵੇਂ ਕਿ ਬਾਬਾ ਹਰਨਾਮ ਸਿੰਘ ਧੁੰਮਾ ਨੇ ਆ ਆਖਿਆ ਕਿ ਮਤਲਬ ਉਹ ਪੂਰਾ ਹੂਬ ਹੂ ਜੋ ਲਿਖਿਆ ਗਿਆ ਸੀ ਉਸ ਹਿਸਾਬ ਦੇ ਨਾਲ ਉਹਨੇ ਉਹਨੂੰ ਪੜ੍ਹਿਆ ਜੀ, ਅਤੇ ਉੱਥੇ ਮਤਲਬ ਜਦੋਂ ਪੱਤਰਕਾਰਾਂ ਨੇ ਉਹਦੇ ਵਿੱਚ ਕੋਈ ਸੋਧ ਦੀ ਗੱਲ ਜਾਂ ਕੋਈ ਹੋਰ ਗੱਲ ਕੀਤੀ ਤਾਂ ਉਹ ਗੱਲ ਸਾਹਮਣੇ ਆ ਗਈ ਕਿ ਪ੍ਰੋਫੈਸਰ ਸਰਚਾਨ ਸਿੰਘ ਆ ਜਿਹੜਾ ਵਿਕਰਮ ਮਜੀਠੀਆ ਦਾ ਮੀਡੀਆ ਸਲਾਹਕਾਰ ਜੀ, ਉਹਨੇ ਇਸ ਗੱਲ ਨੂੰ ਕਿਹਾ ਕਿ ਮੈਂ ਤੁਹਾਨੂੰ ਭੇਜ ਦੂੰਗਾ ਜੀ। ਸੋ ਉਸ ਤੋਂ ਇਹ ਗੱਲ ਸਾਫ ਹੋ ਗਈ ਕਿ ਇਹ ਪ੍ਰੈਸ ਨੋਟ ਆ ਜਿਹੜਾ ਇਹ ਸਰਚਾਨ ਸਿੰਘ ਦਾ ਵਿਕਰਮ ਮਜੀਠੀਏ ਦੀ ਸਲਾਹ ਦੇ ਨਾਲ ਤਿਆਰ ਕੀਤਾ ਪ੍ਰੈਸ ਨੋਟ ਆ ਜਿਹਨੂੰ ਬਾਬੇ ਧੁੰਮੇ ਨੇ ਸਿਰਫ ਅਤੇ ਸਿਰਫ ਪੜ੍ਹਿਆ ਜੀ। ਉਹਦੇ 'ਚ ਉਹਨੇ ਕੋਈ ਇੱਧਰ ਉੱਧਰ ਇੱਕ ਸ਼ਬਦ ਵੀ ਇੱਧਰ ਉੱਧਰ ਨਹੀਂ ਕੀਤਾ, ਉਹਨੇ ਸਿਰਫ ਉਸ ਪ੍ਰੈਸ ਨੋਟ ਨੂੰ ਪੜ੍ਹਿਆ। ਸੋ ਹੁਣ ਜਦੋਂ ਜਿਹੜੇ ਆਪਣਾ ਪਹਿਲਾ ਸਵਾਲ ਵੀ ਸੀ, ਜਦੋਂ ਹੁਣ ਇਹ ਗੱਲ ਸਾਫ ਹੋ ਗਈ ਆ ਕਿ ਇੱਕ ਪਾਸੇ ਬਾਦਲ ਗਏ ਆ ਜਿਹੜੇ ਉਹ ਢੱਡਰੀਆਂ ਵਾਲੇ ਕੋਲ ਭੱਜੇ ਫਿਰਦੇ ਆ ਜੀ, ਦੂਜੇ ਪਾਸੇ ਜਿਹੜਾ ਪ੍ਰੈਸ ਨੋਟ ਬਾਬਾ ਧੁੰਮਾ ਜਾਰੀ ਕਰ ਰਿਹਾ ਵਾ ਜਾਂ ਉਹਨੂੰ ਪੜ੍ਹ ਕੇ ਸੁਣਾ ਰਿਹਾ ਪੱਤਰਕਾਰਾਂ ਨੂੰ, ਅਤੇ ਉਹਦੇ ਵਿੱਚ ਉਹ ਇਹ ਇਕਵਾਲ ਕਰ ਰਿਹਾ ਕਿ ਮੇਰੀ ਟਕਸਾਲ ਦੇ ਵਿਦਿਆਰਥੀਆਂ ਨੇ ਇਹ ਹਮਲਾ ਕੀਤਾ ਅਤੇ ਅੱਗੇ ਉਹ ਵੀ ਜਿਹੜਾ ਕਰੂਗਾ ਅਸੀਂ ਉਹਦਾ ਇਸੇ ਤਰ੍ਹਾਂ ਬਥਾੜ ਭੰਨਾਂਗੇ, ਮਤਲਬ ਅੱਗੋਂ ਧਮਕੀ ਆ ਜਿਹੜੀ ਉਹ ਵੀ ਇਸੇ ਪ੍ਰੈਸ ਨੋਟ 'ਚ ਦਿੱਤੀ ਹੋਈ ਆ। ਸੋ ਉਹ ਪ੍ਰੈਸ ਨੋਟ ਆ ਜਿਹੜਾ ਉਹ ਵਿਕਰਮ ਮਜੀਠੀਆ ਜਿਹੜਾ ਉਹਦੀ ਸਲਾਹ ਨਾਲ ਤਿਆਰ ਹੋ ਰਿਹਾ। ਸਰਕਾਰ ਦੀ ਆਖਰ ਨੂੰ ਮਨਸ਼ਾ ਕੀ ਆ, ਸਰਕਾਰ ਚਾਹੁੰਦੀ ਕੀ ਆ? ਸੋ ਇਹ ਗੱਲ ਮਤਲਬ ਬੜੀ ਇਹਦੇ ਨਾਲ ਮਤਲਬ ਇੱਕ ਤਰ੍ਹਾਂ ਦੀ ਦੁਬਿਧਾ ਵਾਲੀ ਹੋ ਗਈ ਆ ਕਿ ਸਰਕਾਰ ਆ ਜਿਹੜੀ ਦੋਨੇ ਪਾਸੇ ਤਾਰਾਂ ਹਿਲਾਉਣ ਦਾ ਯਤਨ ਕਰ ਰਹੀ ਆ ਅਤੇ ਉਹਦੀ ਆਪਦੀ ਖੇਡ ਵਿੱਚੋਂ ਕੀ ਆ ਜੀ, ਇਹ ਹਲੇ ਗੱਲ ਸਾਫ਼ ਸਾਹਮਣੇ ਨਹੀਂ ਆਈ ਕਿ ਆਖਰ ਨੂੰ ਸਰਕਾਰ ਦੀ ਕੀ ਖੇਡ ਆ। ਅਗਲੀ ਗੱਲ ਜਿਹੜੀ ਮੈਂ ਮਹਿਸੂਸ ਕਰਦਾ ਕਿ ਵੀ ਬਾਦਲ ਸਰਕਾਰ ਵੀ ਮੋਹਰਾ ਹੀ ਆ ਜੀ, ਜਿਵੇਂ ਬਾਬਾ ਧੁੰਮਾ ਵੀ ਇੱਕ ਮੋਹਰਾ, ਹਾਂਜੀ, ਬਾਦਲ ਸਰਕਾਰ ਵੀ ਕੀ ਮੋਹਰਾ, ਤਾਰਾਂ ਨੇ ਜਿਹੜੀਆਂ ਉਹ ਨਾਗਪੁਰੀ ਤਖ਼ਤ ਤੋਂ ਹਿੱਲ ਰਹੀਆਂ ਨੇ, ਜਿਹੜੀ ਜਿਹੜਾ ਨਾਗਪੁਰੀ ਤਖ਼ਤ ਸਿੱਖਾਂ ਦੇ ਵਿੱਚ ਵੰਡੀਆਂ ਵਧਾਉਣਾ ਚਾਹੁੰਦਾ ਵਾ, ਸਿੱਖਾਂ ਦੇ ਵਿੱਚ ਜਿਹੜੀ ਸਿੱਖ ਪ੍ਰਚਾਰਕ ਆ ਜਿਹੜੇ ਸਿੱਖੀ ਸਿਧਾਂਤਾਂ ਦੀ ਗੱਲ ਕਰਦੇ ਆ ਉਹਨਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦਾ। ਸੋ ਇਹ ਜਿਹੜੀ ਮਤਲਬ ਬੜੀ ਡੂੰਘੀ ਇੱਕ ਤਰ੍ਹਾਂ ਦੀ ਸਾਜਿਸ਼ ਆ ਜਿਹੜੀ ਜੀ, ਉਹਦੀਆਂ ਤਾਰਾਂ ਨੇ ਜਿਹੜੀਆਂ ਉਹ ਬੇਹੱਦ ਮਤਲਬ ਫੈਲੀਆਂ ਹੋਈਆਂ ਨੇ, ਉਲਝੀਆਂ ਵੀ ਇੰਨੀਆਂ ਹੋਈਆਂ ਕਿ ਉਹਨਾਂ ਨੂੰ ਅਸੀਂ ਬਹੁਤ ਛੇਤੀ ਕਰਕੇ ਸਾਫ਼ ਨਹੀਂ ਕਰ ਸਕਦੇ ਕਿ ਆਖਰ ਨੂੰ ਸਾਜਿਸ਼ ਕਿੱਥੇ ਘੜੀ ਗਈ ਆ, ਉਸ ਸਾਜਿਸ਼ ਨੂੰ ਸਿਰੇ ਚੜ੍ਹਾਉਣ ਦੀ ਜ਼ਿੰਮੇਵਾਰੀ ਕਿਹਨੇ ਚੱਕੀ ਆ, ਅਤੇ ਜਿਹਨੇ ਜ਼ਿੰਮੇਵਾਰੀ ਚੱਕੀ ਆ ਉਹਨੇ ਅੱਗੋਂ ਕਿਹਨੂੰ ਹਥਿਆਰ ਬਣਾਇਆ, ਉਹਨੇ ਅੱਗੋਂ ਕਿਹਨੂੰ ਮਤਲਬ ਇਹ ਕੜੀ ਆ ਜਿਹੜੀ ਇਹ ਅੱਗੇ ਦੀ ਕੜੀ ਦਰ ਕੜੀ ਜੁੜੀ ਹੋਈ ਆ। ਅਤੇ ਜਦੋਂ ਤੱਕ ਕਿਉਂਕਿ ਸਾਰਾ ਕੁਝ ਸਰਕਾਰ ਦੇ ਹੱਥ ਆ, ਸਰਕਾਰ ਉਹਨਾਂ ਕੜੀਆਂ ਨੂੰ ਨਾ ਤਾਂ ਹੱਥ ਪਾਉਣ ਦੇ ਸਮਰੱਥ ਆ, ਨਾ ਉਹਨਾਂ ਕੜੀਆਂ ਨੂੰ ਹੱਥ ਪਾਉਣ ਯੋਗੀ ਆ ਜੀ, ਅਤੇ ਨਾ ਪਾਉਣਾ ਚਾਹੁੰਦੀ ਆ। ਸੋ ਜਦੋਂ ਤੱਕ ਸਰਕਾਰ ਖੁਦ ਮਤਲਬ ਇੱਕ ਹਿੱਸਾ ਸਾਜਿਸ਼ ਦਾ ਇੱਕ ਹਿੱਸਾ, ਫਿਰ ਅਸੀਂ ਇਸ ਗੱਲ ਦੀ ਉਮੀਦ ਨਹੀਂ ਕਰ ਸਕਦੇ ਕਿ ਜਿਹੜਾ ਸੱਚ ਆ ਉਹ ਸਾਹਮਣੇ ਲਿਆਂਦਾ ਜਾਊਗਾ, ਪਰੰਤੂ ਕਿਉਂਕਿ ਸੱਚ ਦਵਾਇਆ ਵੀ ਨਹੀਂ ਜਾ ਸਕਦਾ, ਲੋਕ ਨੇ ਜਿਹੜੇ ਕੌਮ ਆ ਜਿਹੜੀ ਉਹ ਸੱਚ ਦਾ ਪਤਾ ਤਾਂ ਲਾ ਹੀ ਲਊਗੀ ਕਿ ਆਖਰ ਨੂੰ ਇਹ ਕਹਾਣੀ ਕੀ ਸੀ ਅਤੇ ਕਿੱਥੇ ਇਸ ਕਹਾਣੀ ਦਾ ਅੰਤ ਹੋਣਾ ਸੀ। ਸੋ ਇਹ ਗੱਲ ਭਾਵੇਂ ਬਹੁਤਾ ਸਮਾਂ ਲੁਕੀ ਨਹੀਂ ਰਹਿਣੀ, ਪਰੰਤੂ ਇਸ ਵੇਲੇ ਇਹ ਗੱਲ ਬਿਲਕੁਲ ਸਾਫ਼ ਹੋ ਗਈ ਆ ਕਿ ਬਾਦਲ ਸਰਕਾਰ ਆ ਜਿਹੜੀ ਉਹ ਕਿਤੇ ਨਾ ਕਿਤੇ ਇਸ ਸਾਜਿਸ਼ 'ਚ ਬੜਾ ਉਹਦਾ ਗਹਿਰਾ ਰੋਲ ਵੀ ਆ ਅਤੇ ਡੂੰਘਾ ਹੱਥ ਵੀ ਆ। ਇਹ ਹੁਣ ਮਤਲਬ ਜਿਹੜਾ ਮਜੀਠੀਏ ਵੱਲੋਂ ਪ੍ਰੈਸ ਨੋਟ ਜਾਰੀ ਹੋਣਾ, ਬਾਦਲਾਂ ਵੱਲੋਂ ਢੱਡਰੀਆਂ ਵਾਲੇ ਕੋਲ ਭੱਜੇ ਫਿਰਨਾ, ਇਹ ਸਾਰਾ ਕੁਝ ਮਤਲਬ ਇੰਨਾ ਗੜਬੜ ਘੁਟਾਲਾ ਹੋ ਗਿਆ ਕਿ ਇਹ ਗੱਲ ਆ ਜਿਹੜੀ ਇਸ ਦੇ ਨਾਲ ਜ਼ਰੂਰ ਸਾਫ਼ ਹੋ ਗਈ ਆ ਕਿ ਸਰਕਾਰ ਇਸ ਸਾਜਿਸ਼ ਦਾ ਇੱਕ ਹਿੱਸਾ ਜ਼ਰੂਰ ਆ। ਬਾਬੇ ਧੁੰਮੇ ਵੱਲੋਂ ਦਸਮ ਗ੍ਰੰਥ ਵਾਲੇ ਮਾਮਲੇ ਨੂੰ ਉਭਾਰਨਾ, ਤੁਸੀਂ ਕਿਹੜੀ ਟਿੱਪਣੀ ਕਰਦੇ ਹੋ? ਦੇਖੋ ਬੀਬਾ, ਬਾਬੇ ਧੁੰਮੇ ਵੱਲੋਂ ਜਿਹੜਾ ਦਸਮ ਗ੍ਰੰਥ ਦਾ ਮੁੱਦਾ ਉਭਾਰਿਆ ਗਿਆ ਕਿ ਅਸੀਂ ਢੱਡਰੀਆਂ ਵਾਲੇ 'ਤੇ ਹਮਲਾ ਤਾਂ ਕੀਤਾ ਕਿ ਉਹ ਦਸਮ ਗ੍ਰੰਥ ਦਾ ਵਿਰੋਧ ਕਰਦਾ ਸੀ ਜੀ। ਇੱਕ ਪਾਸੇ ਉਹ ਇਹ ਕਹਿ ਰਿਹਾ ਕਿ ਅਸੀਂ ਢੱਡਰੀਆਂ ਵਾਲੇ 'ਤੇ ਹਮਲਾ ਤਾਂ ਕੀਤਾ, ਉਹ ਦਮਦਮੀ ਟਕਸਾਲ ਦੀ ਪੱਗ 'ਤੇ ਹਮਲਾ ਕਰ ਰਿਹਾ ਸੀ ਜੀ। ਸੋ ਇੱਕ ਪਾਸੇ ਉਹ ਇਹ ਕਹਿ ਰਿਹਾ ਕਿ ਦਮਦਮੀ ਜਿਹੜਾ ਬਾਬਾ ਢੱਡਰੀਆਂ ਵਾਲਾ ਵਾ ਉਹ ਮੇਰੇ 'ਤੇ ਜਾਤੀ ਹਮਲੇ ਕਰ ਰਿਹਾ ਸੀ। ਸੋ ਇਹ ਗੱਲਾਂ ਜਿਹੜੀਆਂ ਨੇ ਤਿੰਨੋਂ ਵੱਖੋ ਵੱਖਰੀਆਂ ਨੇ।
ਸੋ ਜਿਹੜਾ ਦਸਮ ਗ੍ਰੰਥ ਵਾਲਾ ਤੁਸੀਂ ਸਵਾਲ ਕੀਤਾ ਕਿ ਦਸਮ ਗ੍ਰੰਥ ਦੇ ਮੁੱਦੇ ਨੂੰ ਕਿਉਂ ਉਛਾਲ ਰਿਹਾ ਬਾਬਾ ਧੁੰਮਾ, ਹਾਲਾਂਕਿ ਢੱਡਰੀਆਂ ਵਾਲੇ ਨੇ ਇਹ ਗੱਲ ਉਹ ਸਾਫ਼ ਕਰ ਦਿੱਤੀ ਆ ਕਿ ਅੱਜ ਤੱਕ ਮੈਂ ਜਿੰਨੇ ਵੀ ਦੀਵਾਨ ਲਾਏ ਨੇ ਜਾਂ ਜਿੱਥੇ ਵੀ ਮੈਂ ਕਿਤੇ ਗੱਲ ਕੀਤੀ ਆ, ਕੋਈ ਇੱਕ ਵੀ ਵੀਡੀਓ ਜਾਂ ਕਲਿੱਪ ਜਾਂ ਮੇਰਾ ਬਿਆਨ ਕੋਈ ਇਸ ਤਰ੍ਹਾਂ ਦਾ ਲਿਆ ਦਿਓ ਜਿਹਦੇ 'ਚ ਮੈਂ ਦਸਮ ਗ੍ਰੰਥ ਦੀ ਵਿਰੋਧਤਾ ਕੀਤੀ ਹੋਵੇ, ਪੰਜ ਬਾਣੀਆਂ ਦੀ ਵਿਰੋਧਤਾ ਕੀਤੀ ਹੋਵੇ, ਅੰਮ੍ਰਿਤ ਦੇ ਸੰਚਾਰ ਦੀ ਜਿਹੜੀ ਗਤੀ ਵਿਧੀਆਂ ਨੇ ਉਹਨਾਂ ਦੀ ਕਿਤੇ ਵਿਰੋਧਤਾ ਕੀਤੀ ਹੋਵੇ। ਸੋ ਢੱਡਰੀਆਂ ਵਾਲੇ ਨੇ ਬੜਾ ਮਤਲਬ ਸਾਫ਼ ਅਤੇ ਸਪੱਸ਼ਟ ਗੱਲ ਕੀਤੀ ਹੈ ਕਿ ਮੈਂ ਕਦੇ ਵੀ ਦਸਮ ਗ੍ਰੰਥ ਦਾ ਵਿਰੋਧ ਨਹੀਂ ਕੀਤਾ। ਸੋ ਉਸ ਦੇ ਨਾਲ ਜਿਹੜਾ ਬਾਬੇ ਧੁੰਮੇ ਵੱਲੋਂ ਦਸਮ ਗ੍ਰੰਥ ਦਾ ਮੁੱਦਾ ਉਛਾਲਿਆ ਗਿਆ, ਹਾਲਾਂਕਿ ਮੁੱਢਲੇ ਰੂਪ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹ ਢੱਡਰੀਆਂ ਵਾਲਾ ਦਮਦਮੀ ਟਕਸਾਲ ਦੀ ਪੱਗ ਅਤੇ ਹਮਲੇ ਕਰ ਰਿਹਾ ਸੀ, ਇਸ ਕਰਕੇ ਵਿਦਿਆਰਥੀ ਆ ਜਿਹੜੇ ਉਹ ਉਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕੇ ਅਤੇ ਉਹਨਾਂ ਨੇ ਉਹਦੇ 'ਤੇ ਹਮਲਾ ਕਰਤਾ। ਪਰੰਤੂ ਹੌਲੀ ਹੌਲੀ ਜਿਹੜਾ ਵਿਚਕਾਰ ਦਸਮ ਗ੍ਰੰਥ ਦਾ ਮਾਮਲਾ ਵੀ ਆ ਗਿਆ। ਸੋ ਦਸਮ ਗ੍ਰੰਥ ਦਾ ਜਿਹੜਾ ਮਾਮਲਾ ਮੈਂ ਸਮਝਦਾ ਕਿ ਇਹ ਜਾਣ ਬੁੱਝ ਕੇ ਇਸ ਕਰਕੇ ਇਸ ਮੁੱਦੇ 'ਚ ਲਿਆਂਦਾ ਗਿਆ ਉਸ ਨੂੰ ਕਿ ਇਹਦੇ ਨਾਲ ਜਿਹੜੀਆਂ ਕੌਮ ਦੇ ਵਿੱਚ ਕੋਈ ਜਿਵੇਂ ਮੁਸਲਮਾਨਾਂ ਵਿੱਚ ਸ਼ੀਆ ਅਤੇ ਸੁੰਨੀ ਵਾਲੀ ਵੰਡੀ ਆ, ਉਸ ਵੰਡ ਨੂੰ ਸਿੱਖਾਂ ਦੇ ਵਿੱਚ ਵੀ ਗੂੜ੍ਹਾ ਕਰ ਦਿੱਤਾ ਜਾ। ਇੱਕ ਪਾਸੇ ਜਿਹੜੇ ਦਸਮ ਗ੍ਰੰਥ ਵਾਲੇ ਨੇ ਹਮਾਇਤੀ ਨੇ, ਇੱਕ ਪਾਸੇ ਦਸਮ ਗ੍ਰੰਥ ਵਾਲੇ ਵਿਰੋਧੀ ਨੇ। ਇਹਦੇ ਨਾਲ ਬਾਬੇ ਨੂੰ ਧੁੰਮੇ ਨੂੰ ਇਹ ਵੀ ਲੱਗਦਾ ਹੋਊਗਾ ਕਿ ਅੱਜ ਜਿਹੜੇ ਲੋਕ ਸੰਤ ਢੱਡਰੀਆਂ ਵਾਲੇ ਦੇ ਨਾਲ ਖੜ੍ਹੇ ਨੇ ਉਹਨਾਂ 'ਚੋਂ ਉਹ ਲੋਕ ਜਿਹੜੇ ਦਸਮ ਗ੍ਰੰਥ ਦੇ ਹਮਾਇਤੀ ਆ ਉਹ ਟੁੱਟ ਕੇ ਦੂਜੇ ਪਾਸੇ ਆ ਜਾਣਗੇ। ਮਤਲਬ ਸਿੱਖਾਂ ਦੇ ਵਿੱਚ ਵੰਡੀ ਆ ਜਿਹੜੀ ਉਹ ਇਸ ਦੇ ਨਾਲ ਗੂੜ੍ਹੀ ਆ ਜਿਹੜੀ ਉਹਦੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਗੂੜ੍ਹੀ ਹੋ ਜੂਗੀ। ਸੋ ਦਸਮ ਗ੍ਰੰਥ ਦਾ ਕੋਈ ਅਸੀਂ ਸਮਝ ਸਕਦੇ ਹਾਂ, ਬਾਬੇ ਢੱਡਰੀਆਂ ਵਾਲੇ ਨੇ ਵੀ ਸਪੱਸ਼ਟ ਕਰਨ ਨਹੀਂ ਦਿੱਤਾ ਅਤੇ ਅਸੀਂ ਸਾਰੇ ਵੀ ਜਿਹੜੇ ਉਸ ਬਾਰੇ ਢੱਡਰੀਆਂ ਵਾਲੇ ਦੇ ਬਾਰੇ ਹੁਣ ਤੱਕ ਜਾਣਦੇ ਹਾਂ ਕਿ ਉਸ ਨੇ ਮਤਲਬ ਕਦੇ ਵੀ ਦਸਮ ਗ੍ਰੰਥ ਬਾਰੇ ਦਸਮ ਗ੍ਰੰਥ ਦੀ ਵਿਰੋਧਤਾ ਬਾਰੇ ਵੈਸੇ ਵੀ ਉਹਦਾ ਹੁਣ ਤੱਕ ਦਾ ਜਿਹੜਾ ਮਤਲਬ ਢੱਡਰੀਆਂ ਵਾਲੇ ਦਾ ਕਿਰਦਾਰ ਆ ਉਹਦੇ 'ਚ ਰਿਹਾ ਕਿ ਉਹ ਵਿਵਾਦਪੂਰਨ ਮੁੱਦਿਆਂ ਤੋਂ ਦੂਰ ਰਿਹਾ ਵਾ। ਪਹਿਲਾਂ ਤਾਂ ਬਿਲਕੁਲ ਉਹ ਸਾਧ ਲਾਣੇ ਵਾਲੀ ਗੱਲ ਸੀ ਉਹਦੀ, ਹੌਲੀ ਹੌਲੀ ਮਤਲਬ ਉਹ ਸਿੱਖੀ ਸਿਧਾਂਤਾਂ ਵਾਲੇ ਪਾਸੇ ਆਇਆ ਅਤੇ ਹੁਣ ਜਦੋਂ ਉਹ ਸਿੱਖੀ ਸਿਧਾਂਤਾਂ ਦੀ ਗੱਲ ਕਰਨ ਲੱਗਾ ਅਤੇ ਹੁਣ ਉਹਦੀ ਆਵਾਜ਼ ਆ ਜਿਹੜੀ ਉਹਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਹੋ ਰਹੀ ਆ, ਮੈਂ ਸਮਝਦਾ ਕਿ ਬਾਬਾ ਧੁੰਮਾ ਤਾਂ ਸਿਰਫ ਅਤੇ ਸਿਰਫ ਇੱਕ ਮੋਹਰਾ ਵਾ, ਜਿਹੜੀ ਤਾਰ ਆ ਉਹ ਕਿਤੋਂ ਹੋਰ ਰਹੀ। 26 ਮਈ ਨੂੰ ਜਦੋਂ ਬਾਬਾ ਭੁਪਿੰਦਰ ਸਿੰਘ ਨਿਮਿਤ ਪਾਠ ਦਾ ਭੋਗ ਪੈਣਾ ਹੈ, ਕੀ ਉਸ ਸਮੇਂ ਬਾਬਾ ਢੱਡਰੀਆਂ ਵਾਲੇ ਕਿਸੇ ਸੰਘਰਸ਼ ਦਾ ਐਲਾਨ ਕਰ ਸਕਦੇ ਹਨ? ਦੇਖੋ ਭਾਅ, ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਿਸ ਦਿਨ ਬਾਬਾ ਢੱਡਰੀਆਂ ਵਾਲੇ 'ਤੇ ਹਮਲਾ ਹੋਇਆ, ਬਾਬਾ ਭੁਪਿੰਦਰ ਸਿੰਘ ਦੀ ਮੌਤ ਹੋਈ ਆ, ਉਹ ਅਗਲੇ ਦਿਨ ਢੱਡਰੀਆਂ ਵਾਲੇ ਨੇ ਮਤਲਬ ਐਲਾਨ ਕੀਤਾ ਸੀ ਕਿ 24 ਘੰਟੇ। ਸੋ ਉਹ 24 ਘੰਟੇ ਲੰਘਣ ਤੋਂ ਬਾਅਦ ਸਮਾਂ ਜਿਹੜਾ ਉਹ ਆ ਗਿਆ ਕਿ ਭੋਗ ਵਾਲੇ ਦਿਨ। ਸੋ ਉਸ ਦੇ ਦਰਮਿਆਨ ਜਿਹੜੀ ਗੱਲ ਢੱਡਰੀਆਂ ਵਾਲੇ ਨੇ ਕੀਤੀ ਸੀ, ਜਿਹੜੀ ਬੰਗਾੜ ਦਿੱਤਾ ਸੀ, ਜਿਹੜੀ ਚੁਣੌਤੀ ਦਿੱਤੀ ਸੀ, ਜਿਹੜਾ ਚੈਲੇਂਜ ਦਿੱਤਾ ਸੀ, ਜਿਹੜੀ ਸਮੇਂ ਸੀਮਾ ਦਿੱਤੀ ਸੀ, ਉਹ ਤਾਂ ਬਿਲਕੁਲ ਪਾਸੇ ਹੋ ਗਈ ਆ। ਹੁਣ ਲੱਭਣ ਵਾਲੀ ਦੋਸ਼ੀਆਂ ਨੂੰ, ਮੁੱਖ ਦੋਸ਼ੀਆਂ ਨੂੰ ਲੱਭਣ ਵਾਲੀ ਗੱਲ ਆ ਜਿਹੜੀ ਉਹ ਤਾਂ ਖਤਮ ਹੀ ਹੋ ਗਈ। ਜਿਹੜੇ ਮੁੱਖ ਸਾਜਿਸ਼ ਕਰਤਾ ਨੇ ਜਾਂ ਜਿਹੜੇ ਮੁੱਖ ਦੋਸ਼ੀ ਨੇ ਉਹਨਾਂ ਨੂੰ ਲੱਭਣ ਦੀ ਗੱਲ ਕੀਤੀ ਜਾ ਰਹੀ ਸੀ ਨਾ, ਉਹ ਤਾਂ ਹੁਣ ਗੱਲ ਖਤਮ ਹੀ ਹੋ ਗਈ। ਹੁਣ ਬਾਬਾ ਧੁੰਮਾ ਨੇ ਖੁਦ ਅਗਵਾਲੀਆ ਬਿਆਨ ਕਰ ਲਿਆ ਕਿ ਇਹ ਜਿਹੜਾ ਕੰਮ ਆ ਇਹ ਦਮਦਮੀ ਟਕਸਾਲ ਦੇ ਵਿਦਿਆਰਥੀਆਂ ਨੇ ਕੀਤਾ, ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੇ ਕੇਸਾਂ ਦੀ ਪੈਰਵਾਈ ਵੀ ਕਰਾਂਗੇ, ਅਸੀਂ ਉਹਨਾਂ ਦੇ ਪਰਿਵਾਰਾਂ ਦੀ ਦੇਖਭਾਲ ਵੀ ਕਰਾਂਗੇ, ਅਤੇ ਜੇ ਅੱਗੋਂ ਵੀ ਕੋਈ ਦਮਦਮੀ ਟਕਸਾਲ ਦੀ ਪੱਗ ਬਾਰੇ ਬੋਲੂਗਾ ਅਸੀਂ ਉਹਨੂੰ ਵੀ ਇਸੇ ਤਰ੍ਹਾਂ ਸੁਵਿਧਾ ਲਾਵਾਂਗੇ। ਸੋ ਹੁਣ ਜਿਹੜੀ ਲੱਭਣ ਲਭਾਉਣ ਵਾਲੀ ਗੱਲ ਆ ਕਿ ਸਾਜਿਸ਼ ਕਰਦਾ ਕੌਣ ਨੇ, ਦੋਸ਼ੀ ਕੌਣ ਨੇ, ਹਮਲਾ ਕਰਨ ਵਾਲੇ ਕੌਣ ਨੇ, ਇਹ ਤਕਰੀਬਨ ਸਾਫ਼ ਹੋ ਚੁੱਕਿਆ। ਹਾਂ, ਇੰਨਾ ਸਾਫ਼ ਹੋਣਾ ਬਾਕੀ ਆ ਕਿ ਬਾਬਾ ਧੁੰਮਾ ਹੈ ਜਿਹੜਾ ਉਹ ਖੁਦ ਸਾਜਿਸ਼ ਕਰਦਾ ਜਾਂ ਉਹ ਵੀ ਕਿਸੇ ਦਾ ਅੱਗੋਂ ਫੀਲਾ, ਜਿਵੇਂ ਮੈਂ ਗੱਲ ਕੀਤੀ ਆ ਕਿ ਜਿਹੜੀ ਮੈਂ ਮਹਿਸੂਸ ਕਰ ਰਿਹਾ ਵਾਂ, ਜਿਹੜੀ ਗੱਲ ਮੈਨੂੰ ਖੁਲਕ ਰਹੀ ਆ ਕਿ ਇਹ ਜਿਹੜਾ ਸਾਰਾ ਕੰਮ ਕਾਰ ਆ ਇਹ ਕਿਤੇ ਨਾ ਕਿਤੇ ਜਾ ਕੇ ਨਾਗਪੁਰੀ ਤਾਕਤ ਦੇ ਨਾਲ ਜੁੜਦਾ ਵਾ, ਜਿਹੜਾ ਮਤਲਬ ਸਿੱਖ ਕੌਮ ਦੇ ਵਿੱਚ ਵੰਡੀਆਂ ਵੀ ਵਧਾਉਣਾ ਚਾਹੁੰਦਾ ਵਾ, ਸਿੱਖ ਕੌਮ ਭਰਾਵਾਂ ਨੂੰ ਜੰਗ ਵੀ ਸ਼ੁਰੂ ਕਰਾਉਣਾ ਚਾਹੁੰਦਾ, ਸਿੱਖੀ ਸਿਧਾਂਤਾਂ ਦੇ ਹੱਕ 'ਚ ਕਿਸੇ ਨੂੰ ਬੋਲਣ ਜੋਗਾ ਨਹੀਂ ਰਹਿਣ ਦੇਣਾ ਚਾਹੁੰਦਾ। ਸੋ ਇਹ ਸਾਰਾ ਕੁਛ ਇੱਕ ਬੜੀ ਡੂੰਘੀ ਸਾਜਿਸ਼ ਦਾ ਹਿੱਸਾ। ਹਾਂ, ਉਹ ਸਾਜਿਸ਼ ਜ਼ਰੂਰ ਬੇਨਕਾਬ ਹੋਣੀ ਬਾਕੀ ਆ, ਬਾਕੀ ਇਹ ਜਿਹੜਾ ਹਮਲਾ ਕਿਹਨੇ ਕੀਤਾ, ਕਿਉਂ ਹੋਇਆ, ਇਹ ਤਕਰੀਬਨ ਸਾਫ਼ ਹੋ ਗਿਆ। ਅਤੇ ਹੁਣ ਜਦੋਂ 26 ਮਈ ਵਾਲੇ ਦਿਨ ਬਾਬਾ ਭੁਪਿੰਦਰ ਸਿੰਘ ਨਿਮਿਤ ਅੰਤਮ ਅਰਦਾਸ ਹੋਣੀਆਂ ਭੋਗ ਪੈਣੇ ਨੇ, ਉਸ ਦਿਨ ਇਕੱਠ ਹੈ ਜਿਹੜਾ ਉਹ ਵੱਡੀ ਗਿਣਤੀ 'ਚ ਹੋਊਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਸੰਗਤਾਂ ਵੱਡੀ ਗਿਣਤੀ ਜਾਣਗੀਆਂ। ਅਤੇ ਸੰਗਤਾਂ ਇਹ ਵੀ ਚਾਹੁਣਗੀਆਂ ਕਿ ਬਾਬਾ ਢੱਡਰੀਆਂ ਵਾਲਾ ਜਿਵੇਂ ਉਹਨੇ ਅੱਗੇ ਐਲਾਨ ਕੀਤਾ ਹੋਇਆ ਕਿ ਉਹ ਇਸ ਦਿਨ ਕੋਈ ਨਾ ਕੋਈ ਐਲਾਨ ਕਰੇ ਜੀ। ਪਰੰਤੂ ਮੈਂ ਸਮਝਦਾ ਕਿ ਜਿਹੜਾ ਆਉਣ ਵਾਲੇ ਦਿਨਾਂ 'ਚ ਜੇ ਸੰਘਰਸ਼ ਕਰਨਾ ਬਾਬਾ ਢੱਡਰੀਆਂ ਵਾਲੇ ਨੇ,
ਇਸ ਗੱਲ ਦਾ ਫੈਸਲਾ, ਕਿਉਂਕਿ ਕੌਮ ਇਸ ਵੇਲੇ ਚਾਹੁੰਦੀ ਆ ਕਿ ਉਸ ਨੂੰ ਕੋਈ ਇਹੋ ਜਿਹਾ ਜਰਨੈਲ ਬਣੇ ਮਿਲੇ ਜਿਹੜਾ ਜਰਨੈਲ, ਜਿਸ ਤਰ੍ਹਾਂ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ ਨੇ ਆਪਣਾ ਸੀਸ ਤਲੀ 'ਤੇ ਰੱਖ ਕੇ ਲੜਾਈ ਲੜੀ ਸੀ, ਉਸ ਤਰ੍ਹਾਂ ਲੜਾਈ ਲੜਨ ਵਾਲਾ ਹੋਵੇ। ਸੋ ਇਸ ਤਰ੍ਹਾਂ ਦੀ ਜੇ ਲੜਾਈ ਦੇਣੀ ਆ ਤਾਂ ਸਮੁੱਚੀ ਕੌਮ ਨੂੰ ਇੱਕਜੁੱਟ ਕਰਨਾ ਬੇਹੱਦ ਜ਼ਰੂਰੀ ਹੋਊਗਾ। ਅੱਜ ਮਤਲਬ ਧੜੇ ਦਰ ਧੜੇ ਮਤਲਬ ਕਿੰਨੀ ਸਾਡੇ 'ਚ ਫੁੱਟ ਆ ਜਿਹੜੀ ਉਹ ਨਿਰੰਤਰ ਵੱਧਦੀ ਗਈ ਆ, ਘਟੀ ਨਹੀਂ ਹੈਗੀ। ਸੋ ਇਸ ਬਾਰੇ ਮਤਲਬ ਅਗਲਾ ਸੰਘਰਸ਼ ਆ ਜਿਹੜਾ ਇਸ ਬਾਰੇ ਇਕੱਲਾ ਜੇ ਬਾਬਾ ਢੱਡਰੀਆਂ ਵਾਲਾ ਕੋਈ ਐਲਾਨ ਕਰਦਾ ਅਤੇ ਉਹ ਸੰਘਰਸ਼ ਨੂੰ ਸਰਕਾਰ ਸਖਤੀ ਨਾਲ ਦਬਾਉਣ ਵਾਲੇ ਪਾਸੇ ਤੁਰਦੀ ਆ ਅਤੇ ਸ਼ਾਇਦ ਮਤਲਬ ਉਹ ਸੰਘਰਸ਼ ਉਸ ਰੂਪ 'ਚ ਨਾ ਲੜਿਆ ਜਾ ਸਕੇ। ਇਸ ਲਈ ਸਮੁੱਚੀ ਕੌਮ ਨੂੰ ਨਾਲ ਲੈ ਕੇ ਸਮੁੱਚੀ ਕੌਮ ਦੇ ਸਲਾਹ ਮਸ਼ਵਰੇ ਦੇ ਨਾਲ ਇਹ ਜਿਹੜਾ ਅਗਲਾ ਸੰਘਰਸ਼ ਆ ਉਹਦੀ ਰੂਪ ਰੇਖਾ ਲਿਖੀ ਜਾਣੀ ਚਾਹੀਦੀ ਹੈ। ਕੁੱਲ ਮਿਲਾ ਕੇ ਇਹਨਾਂ ਸਥਿਤੀਆਂ ਦਾ ਸਿੱਖਾਂ ਦੀ ਭਵਿੱਖੀ ਹੋਣ 'ਤੇ ਕੀ ਪ੍ਰਭਾਵ ਪਵੇਗਾ? ਦੇਖੋ ਮੈਂ ਜਿਹੜੀ ਮਤਲਬ ਪਿਛਲੇ ਸਮੇਂ ਤੋਂ ਇੱਕ ਜਿਹੜੇ ਪ੍ਰਚਾਰਕ ਨੇ, ਜਿਹੜੇ ਸਿੱਖ ਕੌਮ ਦੇ ਪ੍ਰਚਾਰਕ ਨੇ, ਉਹਨਾਂ ਦੇ ਵਿੱਚ ਜਿਹੜਾ ਕੌਮ ਦੇ ਵਿੱਚ ਪਖੰਡ ਆ ਚੁੱਕਾ, ਅਡੰਬਰ ਪੈਦਾ ਹੋ ਗਏ ਨੇ, ਬ੍ਰਾਹਮਣੀਵਾਦ ਜਿਹੜਾ ਵੱਧ ਰਿਹਾ, ਉਹਨਾਂ ਵਿਰੁੱਧ ਉਹ ਮਤਲਬ ਧੂੰਆਂਧਾਰ ਪ੍ਰਚਾਰ ਆ ਜਿਹੜਾ ਉਹ ਇੱਕ ਤਰ੍ਹਾਂ ਸ਼ੁਰੂ ਹੋਇਆ ਹੋਇਆ ਸੀ। ਹਾਂਜੀ। ਸੋ ਉਸ ਪ੍ਰਚਾਰ ਨੂੰ ਠੱਲ ਪਾਉਣ ਦੇ ਲਈ ਇਹ ਜਿਹੜਾ ਬਾਬਾ ਢੱਡਰੀਆਂ ਵਾਲੇ 'ਤੇ ਹਮਲਾ ਹੋਇਆ, ਇਹ ਉਸ ਦੀ ਕੜੀ ਦਾ ਨਤੀਜਾ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਹਦੀਆਂ ਤਾਰਾਂ ਨੇ ਜਿਹੜੀਆਂ ਬਹੁਤ ਦੂਰ ਤੱਕ ਨੇ, ਕਿ ਕੌਮ ਜਿਹੜਾ ਭਗਵਾਂ ਬ੍ਰਿਗੇਡ ਆ ਜਾਂ ਜਿਹੜਾ ਕੱਟੜ ਹਿੰਦੂਵਾਦੀ ਲੋਕ ਜਿਹੜੇ ਸਿੱਖੀ ਦੀ ਹੋਂਦ ਨੂੰ ਖਤਮ ਕਰਨ ਵਾਲੇ ਬਚ ਹੁੰਦੇ, ਉਹਨਾਂ ਉਹ ਚਾਹੁੰਦੇ ਨੇ ਕਿ ਜਿਹੜਾ ਕੌਮ ਦਾ ਨਿਆਰਾ ਨਰਾਲਾ ਪਾਣਾ ਉਹਨੂੰ ਅਸੀਂ ਖਤਮ ਕਰ ਦਈਏ, ਅਤੇ ਕੌਮ ਆ ਜਿਹੜੀ ਮੁੜ ਕੇ ਉਹੀ ਬ੍ਰਾਹਮਣਵਾਦ ਦੀਆਂ ਜਿਹੜੀਆਂ ਰੀਤਾਂ ਨੇ, ਉਹੀ ਪਖੰਡ, ਉਹੀ ਕਰਮ ਕਾਂਡ ਆ ਉਹਦੇ ਵਿੱਚ ਮੁੜ ਕੇ ਉਲਝ ਗਏ ਜੀ। ਅਤੇ ਜਿਹੜਾ ਪ੍ਰਚਾਰਕ ਮਤਲਬ ਆ ਪਿਛਲੇ ਸਮੇਂ 'ਚ ਇੱਕ ਬੜੀ ਬੜੀ ਮਤਲਬ ਸਮਝਦਾ ਕਿ ਖੁਸ਼ਕਿਸਮਤੀ ਵਾਲੀ ਗੱਲ ਸੀ ਕਿ ਪ੍ਰਚਾਰ ਦੀ ਲਹਿਰ ਸ਼ੁਰੂ ਹੋ ਗਈ ਸੀ ਜਿਹੜੀ ਇਹ ਇਹਨਾਂ ਸਾਰੇ ਕਰਮ ਕਾਂਡਾਂ ਵਿਰੁੱਧ, ਜਿਹੜਾ ਸਿੱਖੀ 'ਚ ਬ੍ਰਾਹਮਣਵਾਦ ਪੈਦਾ ਹੋ ਰਿਹਾ ਉਹਦੇ ਵਿਰੁੱਧ ਉਹ ਡਟ ਕੇ ਮਤਲਬ ਆਵਾਜ਼ ਬੁਲੰਦ ਹੋ ਰਹੀ ਸੀ। ਸੋ ਉਸ ਆਵਾਜ਼ ਨੂੰ ਖਤਮ ਕਰਨ ਲਈ, ਕਮਜ਼ੋਰ ਕਰਨ ਦੇ ਲਈ ਇਹ ਜਿਹੜਾ ਹਮਲਾ ਇਹ ਹੋਇਆ ਬਾਬਾ ਢੱਡਰੀਆਂ ਵਾਲੇ 'ਤੇ। ਸੋ ਜੇ ਇਸ ਹਮਲੇ ਦਾ ਜਿਹੜਾ ਸੰਘਰਸ਼ ਹੈ, ਜਿਹੜੇ ਇਸ ਦੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ, ਜਿਹੜੇ ਇਹਦੇ ਸਾਜਿਸ਼ਕਰਤਾ ਨੇ ਉਹਨਾਂ ਦੀ ਗ੍ਰਿਫਤਾਰੀ, ਜਾਂ ਜੇ ਸਰਕਾਰ ਨਹੀਂ ਕਰਦੀ ਤਾਂ ਸਰਕਾਰ ਵਿਰੁੱਧ ਮਤਲਬ ਇੱਕ ਵੱਜਵੇਂ ਰੂਪ ਦੇ ਵਿੱਚ, ਜਿਵੇਂ ਸੰਘਰਸ਼ ਕਿਸੇ ਵੇਲੇ ਸ਼ੁਰੂ ਹੋਇਆ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ 'ਤੇ, ਉਸੇ ਤਰ੍ਹਾਂ ਦਾ ਇੱਕ ਕਰੜਾ ਸੰਘਰਸ਼ ਆ ਜਿਹੜਾ ਉਹ ਜੇ ਕੌਮ ਕਰਦੀ ਆ, ਅਤੇ ਅਸੀਂ ਸਮਝ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਮੂਵਮੈਂਟ ਆ, ਇਹ ਜਿਹੜੀ ਲਹਿਰ ਆ, ਜਿਹੜੀ ਪਖੰਡਵਾਦ, ਅਡੰਬਰਵਾਦ, ਬ੍ਰਾਹਮਣਵਾਦ ਵਿਰੁੱਧ ਚੱਲੀ ਆ, ਉਹਨੂੰ ਹਵਾ ਮਿਲੂਗੀ, ਉਹਨੂੰ ਬਲ ਮਿਲੂਗਾ, ਉਹਨੂੰ ਤਾਕਤ ਮਿਲੂ, ਉਹਨੂੰ ਸ਼ਕਤੀ ਮਿਲੂ। ਪਰੰਤੂ ਜੇ ਇਹ ਸੰਘਰਸ਼ ਹੈ ਜਿਹੜਾ, ਜਾਂ ਇਹ ਜਿਹੜੀ ਮਤਲਬ ਹਮਲੇ ਵਾਲੀ ਗੱਲਬਾਤ ਆ, ਇੱਥੇ ਹੀ ਖਤਮ ਹੋ ਜਾਂਦੀ ਆ, ਦਮ ਤੋੜ ਜਾਂਦੀ ਆ, ਜਾਂ ਕੁਛ ਦਿਨ ਬਾਅਦ ਦਮ ਤੋੜ ਜਾਂਦੀ ਆ, ਤਾਂ ਫਿਰ ਜਿਹੜਾ ਇਹ ਦੂਸਰੇ ਪਾਸੇ ਜਿਹੜੀ ਲਹਿਰ ਚੱਲੀ ਹੋਈ ਆ ਇਹਨਾਂ ਕਰਮ ਕਾਂਡਾਂ ਦੇ ਵਿਰੁੱਧ, ਉਹ ਖਤਮ ਹੋ ਜੂਗੀ। ਸੋ ਇਹ ਇੱਕ ਬੜਾ ਟਰਨਿੰਗ ਪੁਆਇੰਟ ਆ ਸਾਡੇ ਸਾਹਮਣੇ ਕਿ ਜੇ ਸਿੱਖ ਪ੍ਰਚਾਰਕ ਨੇ, ਜਿਹੜੇ ਅਸੀਂ ਸਮਝਦੇ ਹਾਂ ਕਿ ਉਹ ਸਿੱਖੀ ਦੀ ਸਹੀ ਪਹਿਰੇਦਾਰੀ ਕਰਨ, ਸਿੱਖੀ ਸਿਧਾਂਤਾਂ ਦੀ ਸਹੀ ਪਹਿਰੇਦਾਰੀ ਕਰਨ, ਤਾਂ ਇਹ ਜਿਹੜਾ ਹਮਲਾ ਹੋਇਆ ਬਾਬਾ ਢੱਡਰੀਆਂ ਵਾਲੇ 'ਤੇ ਸਿੱਖ ਪ੍ਰਚਾਰਕ 'ਤੇ ਹੋਇਆ, ਉਸ ਹਮਲੇ ਦਾ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ, ਸਾਜਿਸ਼ ਕਰਤਿਆਂ ਦੀ ਗ੍ਰਿਫਤਾਰੀ ਬੇਹੱਦ ਜ਼ਰੂਰੀ ਆ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਅਸੀਂ ਹੁਣ ਵੀ ਦੇਖ ਰਹੇ ਹਾਂ ਕਿ ਪ੍ਰਚਾਰਕਾਂ 'ਚ ਇੱਕ ਸਹਿਮ ਪਾਇਆ ਜਾ ਰਿਹਾ, ਖੌਫ ਪਾਇਆ ਜਾ ਰਿਹਾ, ਦੂਸਰੇ ਪਾਸੇ ਜਿਸ ਤਰ੍ਹਾਂ ਬਾਬੇ ਧੁੰਮੇ ਵੱਲੋਂ ਲਗਾਤਾਰ ਨਿਰੰਤਰ ਧਮਕੀਆਂ ਨੇ ਜਿਹੜੀਆਂ ਉਹ ਆ ਰਹੀਆਂ ਨੇ ਕਿ ਜੇ ਕੋਈ ਹੋਰ ਵੀ ਇਸ ਤਰ੍ਹਾਂ ਦੀ ਆਵਾਜ਼ ਆ ਜਿਹੜੀ ਉਹ ਮੂੰਹ ਖੋਲ੍ਹਣ ਦੀ ਕੋਸ਼ਿਸ਼ ਕਰੂਗਾ, ਉਹਦਾ ਵੀ ਅਸਰ ਇਹੀ ਹੋਊਗਾ। ਸੋ ਇਹ ਬੜਾ ਇੱਕ, ਜਿਵੇਂ ਮੈਂ ਗੱਲ ਕੀਤੀ ਹੈ ਕਿ ਬੜਾ ਟਰਨਿੰਗ ਪੁਆਇੰਟ ਆ ਕੌਮ ਦੇ ਲਈ ਕਿ ਕੌਮ ਇਸ ਕਾਂਡ ਦੇ ਵਿੱਚੋਂ ਕਿੰਨਾ ਸ਼ਕਤੀਸ਼ਾਲੀ ਹੋ ਕੇ ਨਿਕਲਦੀ ਆ ਜਾਂ ਕਿੰਨੀ ਕੁ ਕਮਜ਼ੋਰ ਹੋ ਕੇ ਨਿਕਲਦੀ ਆ। ਸੋ ਉਹਦੇ 'ਤੇ ਸਾਡਾ ਜਿਹੜਾ ਅਗਲਾ ਭਵਿੱਖ ਆ ਉਹ ਟਿਕਿਆ ਹੋਇਆ। ਆਗੂ ਉਹੀ ਸਾਬਤ ਹੁੰਦਾ ਹੈ ਜਿਸ ਦੀ ਕੌਮ ਅਗਵਾਈ ਕਰਦੀ ਹੈ, ਅਤੇ ਜਿਸ ਦੀ ਕੌਮ ਅਗਵਾਈ ਕਰਦੀ ਹੈ ਉਹ ਸਿੱਖੀ ਸਿਧਾਂਤਾਂ 'ਤੇ ਕਿੰਨਾ ਕੁ ਖਰਾ ਉਤਰ ਕੇ ਕੌਮੀ ਆਗੂ ਸਾਬਤ ਹੁੰਦਾ ਹੈ, ਇਹ ਸਾਬਤ ਕਰਨਾ ਆਗੂਆਂ ਦਾ ਫਰਜ਼ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫਿਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।